भी जाना मुझे। हाँ जाना है। जी ओके ठीक है सर। सबसे ये देखिए, 2 साल का वीजा होगा, 1 साल का वहां जाकर एक्सटेंडेबल होगा, ठीक है। हाँ टोटल 3 साल का वीजा होगा, ठीक है। ठीक ओके है, इसका जो टाइमिंग प्रोसेस होता है कनाडा का, वो 2 से 3 मंथ का होता है। 3 मंथ के बीच बीच आपका वीजा आ जाता है, ओके ठीक हाँ है। तो सर सबसे पहले आपने अपने डॉक्यूमेंट्स मुझे भेजने होंगे, आपका आधार कार्ड, पासपोर्ट, पासपोर्ट साइज फोटो, और आपका जो क्वालिफिकेशन है उसकी फोटो, एंड जो आपका लाइसेंस है ना ड्राइवरी का, उसका हाँ फोटो, ठीक है। तो हम हाँ आपके डॉक्यूमेंट चेकआउट करते हैं, जैसे कि आपके डॉक्यूमेंट्स ओके होते हैं, देन आपने 2500 रुपया फाइलिंग चार्ज पे करना होता है, रजिस्ट्रेशन फीस, ठीक है। 2500 के बाद आपकी फाइल कनाडा कंपनी को फॉरवर्ड की जाती है, और 1 हफ्ते में आपका ऑफर लेटर आ जाता है, ठीक है। ओके उस ऑफर लेटर में सब कुछ मेंशन होगा, कौन सी कंपनी जॉब दे रही है, कितनी सैलरी पेड कर रही है, रहना सहना खाना पीना 2 साल के लिए कंपनी खुद प्रोवाइड करवाती है आपको, ठीक है। आपकी एम्बेसी फीस, मेडिकल, दोनों साइड की ए टी भी कंपनी की होती है, ठीक है। अच्छा ओके तो ऑफर लेटर आने के बाद आपको हमारे ऑफिस में आना होगा, ऑफिस पे साइन करना होगा, और सेम डे आपका मेडिकल रहता है, जो जो पोस्ट होता है बाय कंपनी, ठीक है। ओके तो मेडिकल के बाद जब आपको कंफर्म हो जाए कि यस मेरी सिलेक्शन हो गई है, आपका ऑफर लेटर भी आ गया है, आपका मेडिकल भी हो गया है, उसके बाद आपने 2500 रुपये की पेमेंट करनी होती है, जो कि लॉयर फीस होती है, ठीक है। तो हम एक लॉयर हायर करते हैं, जो कनाडा गवर्नमेंट से आपको अथॉरिटी प्रोवाइड करवाएगा कि आप लीगल से बाहर काम कर पाए, ठीक है। तो उसके बाद आपका असेसमेंट लेटर आता है, देन आपका लीनिया होता है, और देन आपकी फाइल एम्बेसी आती है, वीजा स्टैम्प होता है। तो सर ये होल प्रोसेस होता है, ठीक है। तो आपका जो इंडिया में खर्चा आता है टोटली, वो 27,500 आता है, और जो 2.5 से 3 लाख का वो आपका आफ्टर वीजा होगा, वहां जाकर आप सैलरी में से कटवा सकते हो। अगर आपने इंडिया में पे करना है तो इंडिया में भी पे कर सकते हो, अगर आप इंडिया में पे करने के एलिजिबल नहीं हो तो वहां जाकर सैलरी 20% करवा सकते हो। जो आपका ड्राइवरी की आपका जो मतलब की सैलरी टैक्स रहता है इसमें, वो रहता है 1.5 से 2 लाख के बीच बीच पर मंथ, ठीक है। ओके तो इसमें आपने आपने कटवाना होता है 10,000 20,000 पर मंथ कंपनी के अकाउंट में। आपको जब आपका वीजा स्टैम्प होता है ना, उस वक्त आपको एग्रीमेंट साइन किया जाता है कि आपने अपने सैलरी में से कितने परसेंट कटवाना है कंपनी, ठीक है। तो आपने ये पेमेंट 3 साल में कवर करनी होती है, ठीक है। तो 1 साल के बाद आपको 45 डेज की छुट्टी मिलती है, तो आप इंडिया में आ सकते हो और वहाँ PR भी अप्लाई कर सकते हो, ठीक है। केस अगर हमारी वजह से कोई भी आपका काम नहीं होगा तो आपकी फुल पेमेंट रिफंडेबल होगी। जब आप ऑफर लेटर पे ऑफिस में आओगे, तब आपको एग्रीमेंट साइन किया हुआ हमारे MD की स्टैंप लगी हुई मिल जाएगी, उसमें लिखा होगा कि अगर हमारी वजह से कोई आपका काम नहीं होगा तो आपकी ये पेमेंट रिफंडेबल की जाएगी आपको, ठीक है। मतलब CV सिलेक्शन आपका, ठीक है, और आपकी आपको 1 या 2 मिनट की वेरिफिकेशन कॉल आती है, वो आपने क्लियर करनी होती है। उस कॉल में पूछा जाता है आपका नाम, आपका पासपोर्ट नंबर, एग्जैक्टर एग्जैक्टर, ठीक है। ओके तो आप इंटरेस्टेड हो तो मैं अभी मैसेज सेंड करती हूँ, कि मेरा व्हाट्सएप नंबर, मेल ID, कंपनी का एड्रेस, सब कुछ होगा। तो आप अपने डॉक्यूमेंट्स मुझे भेज देना, पहले मैं आपकी एलिजिबिलिटी चेक कर लूंगी, ठीक है। मेरे को ये बताओ पहले आप कि इंडिया के लिए वर्क परमिट ओपन वर्क परमिट मिलता ही है कनाडा से डायरेक्ट? जी सर, मैं क्या डायरेक्ट ओपन वर्क परमिट मिलता है कि अपने कनाडा के लिए? जी जी सर, वही बात कर रहे हूँ कि हमारा देखिए 7 से 8 कंपनी होती है कनाडा में, ठीक है, जिनके साथ हमारा टाइप होता है, ठीक है। तो हम यहाँ से जो आपका वीजा लग कर जाएगा ना, वो 2 साल का लग ही जाएगा, 1 साल का वहाँ जाकर एक्सटेंड होगा, थोड़ा 3 साल तो होगा। डायरेक्ट ओपन वर्क परमिट तो ड्राइविंग के बेस पे तो है ही नहीं है सर। है क्यों नहीं है, कितने काफी है,
सर किसने कहा कि नहीं है, है तो मैं तभी आपको बताया ना कहाँ मैडम, पर आप इधर। हरनेक रंधावा जी का ग्रुप आप जानते हैं क्या? कौन है वो कौन सर? हरनेक रंधावा? नो सर मैं नहीं जानती। मैडम ये मतलब वर्ल्ड वाइड फेमस है ड्राइविंग के लिए कनाडा में, और इतने ओके लोग हेल्प कर रहे हैं ये, और इनका साफ कहना है कि ऐसा कोई वर्क परमिट नहीं है जो इंडिया के लिए हो, अपने ड्राइवर के लिए हो, कि इंडिया से कोई जाए डायरेक्ट। आप बोल रहे हो कि पेमेंट के ऐसे इसको फॉर्मेलिटीज पे करो। हाँ एक मिनट सर मेरी बात सुनिए। देखिए अगर आपको डाउट है ना तो ऑफिस में आ जाइए, जिनके वीजे लग चुके हैं ना वो देख लेना और उनसे चाहे बात भी कर लेना, ठीक है? अच्छा, हमें कोई प्रॉब्लम नहीं है, ठीक हाँ है जी। तो जी। मैडम ऐसा है कि वर्क परमिट तो सीधा मिलता नहीं है ना, सर देखिए अगर मैं वो आप क्लियरली अप्लाई बता रहा हूँ आपको। करना है, मैं ठीक है सर देखिए अगर आपको ट्रस्ट है तो आप अप्लाई कर लीजिए, अगर आपको नहीं है तो मत कीजिए, मैं आपको कोई फोर्स नहीं कर रही, हाँ ठीक फोर्स नहीं कर रही है है, आप गलत इन्फॉर्मेशन मत दो। लेकिन सर? मैं कोई गलत इंफॉर्मेशन नहीं दे रही हूँ, जो सही है मैं उसी की बात मैडम कर हम रही लोग भी आज के टाइम के नए, हम लोग भी, हमको सब देखना पड़ता है नेट पे, सब सर्च करते हैं हम लोग भी। हूँ। ओके ठीक है सर, मैं कल आपको बोल रही हूँ कि आप आज के टाइम के नहीं हो, आपकी क्वालिफिकेशन भी अच्छी है, हाँ आप जी, नॉलेजेबल हैं, ठीक है मैं भी लेकिन मैडम आप हूँ। ये बोल रहे हैं ना कि डायरेक्ट जैसे पूरे 2 साल का वीजा मिल जाएगा और ऐसा हो जाएगा, तो लेकिन कोई एक्सपीरियंस होता मेरे को इंडिया का ड्राइविंग लाइसेंस तो मेरे काम आएगा नहीं, पहली चीज तो वहाँ पे है ना। इसलिए मैडम किसी को प्लीज गलत इन्फॉर्मेशन मत दो, किसी की लाइफ के साथ मत खेलो आप लोग। ओके हाँ फाइन। सत श्रीकाल जी सारे वीरों नूं। ये मैडम दे जड़े झूठ ने वो लिखते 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 जड़ा सिर्फ उन्हें 3 मिनट और 22 सैकेंड के बीच स्टार्टिंग के जो झूठ बोले ना पूरे मेरे 2 पेज भर गए ने। सो बाकी गल्लां बात करांगे, पहला जो इन्हें झूठ बोले ना जड़े बड़े बड़े झूठ बोले ने वो मैं गिनवाउण लग्या। बट सब तो वड्डी गल ये है कि जिहड़े लोकी कहिंदे ने कि इंटरनेट का फायदा कोई नहीं, उन्हां वास्ते ये सब तो वड्डी मिसाल है कि साडे वीडियोज़ देख के सो यूथ दे विच किन्नी अवेयरनेस आई है, कि अगर नहीं तो अगर उन्हें वीडियोज़ वगैरह नहीं देखे होंगे तो डेफिनेटली एजेंट दे कोल फस के अपने लखां रुपये उन्हें बर्बाद कर लेने सी, ते जदों उन्हें सच दस्या तो अगों फिर बोलती बंद हो गई। सो 3 मिनट और 22 सैकेंड जिहड़े पहला स्टार्टिंग दे विच जिहड़ी इस मैडम नाल गल हुई है उन्हें सब तो वड्डा जिहड़ा पहला झूठ बोलिया वो ये कि जिहड़ा वीज़ा है वो 3 साल का होएगा। पहली गल तो यह है कि मैं अजे तक मैनू इतने 5 साल हो गए कैनेडा दे विच, मैं कोई 3 साल का वर्क परमिट मैं तो अज तक नहीं देखा, 1 साल का होंगे या 2 साल का होंगे। सब तो वड्डा यदा झूठ पहले ही इन्हें स्टार्टिंग दे विच ही बोल दिता, क्योंकि ठग ने यही सोचते हैं कि बस किसी तरीके नाल फसाइए और बस अपने पैसे कढ़ीए। दूसरा जिहड़ा इहदा सब तो मेजर झूठ है वो ये है कि 2 तो 3 महीने का प्रोसैसिंग टाइम लगता। मेरे अपने खुद के यहोजे फ्रेंड ने जोड़े कई गल्फ कंट्रियां च जिन्हों को इतने आने वास्ते सारी एलिजिबिलिटीज़ जो चाहिए ने एक्चुअल दे विच, इन्हां दे हिसाब नाल नहीं, जो एक्चुअल एलिजिबिलिटीज़ चाहिए ने वो सारियां पूरियां ने, उन्हां नूं साल साल हो गया, उन्होंने तो मतलब जॉब ऑफर लैटर ये नहीं मिलिया, ना ही कोई 2-3 महीने के प्रोसैसिंग टाइम जिहड़ा कह रही है कि 2 या 3 महीने का प्रोसैसिंग टाइम लगता, ऐसा कुछ नहीं है, लोगों के साल साल लग जाते हैं। मैं खुद 7-8 महीने इंडिया बैठ के आया से। तीसरा इन्हें सब तो बड़ा और सब तो मजाकिया जिहड़ा इन्हें झूठ बोलिया वो ये कि आधार कार्ड चाहिए, वो भाई इन्हें कोई सिम कार्ड लेना, इन्हें सिम कार्ड लेना है क्या? हूँ तो लगता मैनू, मैं सुनने चाह रहा कि शायद अगर तुम सिम कार्ड भी लेना तो वह भी थोड़ा आधार कार्ड नहीं मंग सकते। सो ये आधार कार्ड मंग रही है थोड़े सिम कार्ड, या तो इन्हें राशन लेना आना तेरे को है ना, या तो राशन डिपू खोल के बैठे हो भी आधार कार्ड लेके आवे।
ਸੋ ਆਧਾਰ ਕਾਰਡ ਮੰਗ ਲਈ ਵਿਚ ਇਜ਼ ਵੈਰੀ ਫਨੀ, ਬੜੀ ਹਾਸੀ ਵੀ ਆਈ ਮੈਨੂੰ ਕਿ ਆਧਾਰ ਕਾਰਡ ਇਹਨਾਂ ਕਦ ਬਸ ਲੈਣਾ। ਉਹਦੇ ਬਾਅਦ ਇਹਨੇ ਜਿਹੜਾ ਅਗਲਾ ਝੂਠ ਬੋਲਿਆ ਉਹ ਇਹ ਕਿ ਇੰਡੀਅਨ ਲਾਇਸੈਂਸ ਕੀ ਫੋਟੋ ਚਾਹੀਏ। ਕਿੰਨੇ ਬੇਸ਼ਰਮ ਅਨਪੜ੍ਹ ਗਵਾਰ ਜਿਨ੍ਹਾਂ ਨੂੰ ਨਾ ਪਤਾ ਹੈ ਦੀਨ ਦੁਨੀਆ ਦਾ ਕੀ ਹੈ ਕੀ ਨਹੀਂ, ਔਰ ਸਾਡੇ ਲੋਕ ਵਿਚਾਰੇ ਸਿੱਧੇ ਸਾਧੇ ਨੇ ਇਹਨਾਂ ਦੀਆਂ ਚੱਕਰਾਂ 'ਚ ਆ ਜਾਂਦੇ ਨੇ, ਇੰਡੀਅਨ ਲਾਇਸੈਂਸ ਕੀ ਫੋਟੋ ਚਾਹੀਏ। ਬਾਈ ਫੋਟੋ ਤੂੰ ਮੇਰੇ ਮੂੰਹ 'ਚੋਂ ਨਿਕਲ ਚਲਾਈ, ਕੁਛ ਬੱਤੀ ਬਣਾ ਕੇ ਕਿੱਥੇ ਲੈਣੀ ਹੈ ਤੂੰ, ਹੈ ਫੋਟੋ ਦਾ ਤੂੰ ਕੀ ਕਰਨਾ। ਜੇ ਤੂੰ ਫੋਟੋ ਕਾਪੀ ਕਹੇ ਉਹ ਵੀ ਮੰਨੀਏ ਬਈ ਫੋਟੋ ਕਾਪੀ ਚਾਹੀਦੀ ਹੈ ਕਿਸੇ ਚੀਜ਼ ਦੀ, ਚਲੋ ਉਹ ਵੀ ਠੀਕ ਹੈ ਹਾਂਜੀ, ਬਟ ਇਹ ਕਹਿ ਰਹੀ ਹੈ ਇੰਡੀਅਨ ਲਾਇਸੈਂਸ ਕਿ ਫੋਟੋ ਚਾਹੀਏ, ਫੋਟੋ ਤੂੰ ਸਿਰ 'ਚ ਮਾਰਨੀ ਆ। ਉਹਦੇ ਬਾਅਦ ਨੈਕਸਟ ਕਹਿ ਰਹੀ ਕਿ 2500 ਫਾਈਲਿੰਗ ਚਾਰਜ ਲੱਗੇਗਾ। ਉਹ ਬਈਆ ਤੂੰ ਮੁੰਡੇ ਨੂੰ ਸੋਮਾਲੀਆ ਭੇਜ ਰਹੀ ਹੈ ਕਿ ਸ਼੍ਰੀਲੰਕਾ ਭੇਜ ਰਹੀ ਹੈ, ਸੋਮਾਲੀਆ ਭੇਜ ਰਹੀ ਹੈ, ਕਿਤੇ ਹੋਰ ਸਾਡੇ ਆਂਢੀ ਗੁਆਂਢੀ ਜਿਹੜੇ ਕਚਰਾ ਕੰਟਰੀ ਨੇ ਉਹਨਾਂ ਦੇ ਵਿੱਚ ਕਿਤੇ ਭੇਜ ਰਹੀ ਹੈ ਤੂੰ, ਹੈ ਇਹ ਕਨੇਡਾ ਹੈ ਕਿ ਇਹਨੂੰ ਤੂੰ ਸੋਮਾਲੀਆ ਸਮਝ ਰਿਹਾ, ਜਾਂ ਤੁਹਾਨੂੰ ਕਿਤੇ ਅਫਰੀਕਾ ਲੱਗੀਆਂ ਭੇਜਣ। 2500 ਰੁਪਏ ਫਾਈਲਿੰਗ ਚਾਰਜ ਲੱਗੇਗਾ, ਹੈਂਜੀ ਤਾਂ ਕਿੱਡਾ ਵੱਡਾ ਝੂਠ ਹੋ ਰਿਹਾ, ਕਿੰਨਾ ਵੱਡਾ ਤੂਫਾਨ ਬਕਵਾਸ ਕਰਦੇ ਨੇ। ਔਰ ਇਹਦੇ ਅਗਲਾ ਜੋ ਇਹਨੇ ਝੂਠ ਬੋਲਿਆ ਕਿ ਇੱਕ ਹਫ਼ਤੇ ਮੈਂ ਔਫਰ ਲੈਟਰ ਆ ਜਾਏਗਾ। ਮੇਰੇ ਆਪਣੇ ਖੁਦ ਦੇ ਯਾਰ ਦੋਸਤ ਇਹੋ ਜਿਹੇ ਨੇ ਜਿਹੜੇ ਗਲਫ ਕੰਟਰੀਆਂ 'ਚ ਬੈਠੇ ਨੇ, ਜਿਹੜੇ ਪੈਸੇ ਦੇ ਕੇ ਬੈਠੇ ਨੇ, ਠੀਕ ਹੈ, ਉਹਨਾਂ ਦੇ ਤਾਂ 8-8, 10-10 ਮਹੀਨੇ ਹੋ ਗਏ, ਸਾਲ ਹੋ ਗਿਆ, ਉਹਨਾਂ ਦਾ ਤਾਂ ਔਫਰ ਲੈਟਰ ਆਇਆ ਨਹੀਂ। ਇਹ ਇੱਕ ਹਫ਼ਤੇ ਦੇ ਵਿੱਚ ਇਹ ਮਤਲਬ ਔਫਰ ਲੈਟਰ ਮੰਗਾ ਰਹੇ ਨੇ, ਲੱਗਦਾ ਇੱਥੇ ਦੇ ਮਤਲਬ ਪ੍ਰਾਈਮ ਮਿਨਿਸਟਰ ਨਾਲ ਇਹਨਾਂ ਦੀ ਕੋਈ ਸਿੱਧੀ ਉਹ ਗੱਲਬਾਤ ਹੈ ਜਾਂ ਇਹਨਾਂ ਨੇ ਪਤਾ ਨਹੀਂ ਉਹਨਾਂ ਨੂੰ ਆਪਣੀ ਜੇਬ ਦੇ ਵਿੱਚ ਸਮਝਿਆ। ਸੋ ਇਹ ਕਹਿ ਰਹੀ ਕਿ ਇੱਕ ਹਫ਼ਤੇ ਦੇ ਅੰਦਰ ਜੋਬ ਲੈਟਰ ਆ ਜਾਏਗਾ, ਠੀਕ ਹੈ ਜੀ। ਔਰ ਸਭ ਤੋਂ ਵੱਡਾ ਜਿਹੜਾ ਝੂਠ ਗੱਪ ਜਿਹੜਾ ਸਾਰੇ ਏਜੰਟ ਇਕੱਠੇ ਇੱਕ ਜਿਹੜਾ ਮਾਰਦੇ ਨੇ ਉਹ ਇਹ ਕਿ ਰਹਿਣਾ ਸਹਿਣਾ ਖਾਣਾ ਪੀਣਾ ਕੰਪਨੀ ਖੁਦ ਪ੍ਰੋਵਾਈਡ ਕਰੇਗੀ। ਕੈਨੇਡਾ ਦੇ ਵਿੱਚ 5 ਸਾਲ ਦੇ ਵਿੱਚ 1 ਕੰਪਨੀ ਮੈਂ ਇਹੋ ਜਿਹੀ ਨਹੀਂ ਦੇਖੀ ਜਿਹੜੀ ਤੁਹਾਨੂੰ ਅਕੋਮੋਡੇਸ਼ਨ ਰਹਿਣ ਦੀ ਜਗ੍ਹਾ ਦਿੰਦੀ ਹੋਵੇ, ਖਾਣ ਦੀ ਜਗ੍ਹਾ ਦਿੰਦੀ ਹੋਵੇ, ਸੌਣ ਦੀ ਜਗ੍ਹਾ ਦਿੰਦੀ ਹੋਵੇ, ਐਸਾ ਕੁਛ ਨਹੀਂ। ਰਹਿਣਾ ਖਾਣਾ ਪੀਣਾ ਆਉਣਾ ਜਾਣਾ ਜੀਣਾ ਮਰਨਾ ਸਭ ਕੁਛ ਤੁਹਾਡਾ, ਈਚ ਐਂਡ ਐਵਰੀਥਿੰਗ ਜੋ ਵੀ ਤੁਸੀਂ ਇੱਥੇ ਕਰਨਾ, ਜਿਸ ਦਿਨ ਤੁਸੀਂ ਇੰਡੀਆ ਤੋਂ ਪੈਰ ਪੱਟਣਾ ਉਸ ਦਿਨ ਤੋਂ ਲੈ ਕੇ ਤੁਹਾਡੀ ਲਾਸਟ ਸਾਹ ਤੱਕ ਸਾਰਾ ਪੈਸਾ ਤੁਸੀਂ ਆਪਣੀ ਜੇਬ 'ਚੋਂ ਲਾਉਣਾ। ਇਹ ਕਹਿ ਰਹੀ ਕਿ ਰਹਿਣਾ ਖਾਣਾ ਪੀਣਾ ਸਾਰਾ ਕੁਝ ਜਿਹੜਾ ਉਹ ਕੰਪਨੀ ਦੇਗੀ। ਫਿਰ ਅਗਲਾ ਸਭ ਤੋਂ ਡਰ ਵੱਡਾ ਇਹਨੇ ਝੂਠ ਬੋਲਿਆ ਉਹ ਇਹ ਕਿ ਏਅਰ ਟਿਕਟ ਵੀ ਕੰਪਨੀ ਦੇਗੀ। ਜਿਹੜੇ ਮੇਰੇ ਵੀਰ ਅਰਬ ਕੰਟਰੀ ਦੇ ਵਿੱਚ ਮੇਰੀ ਗੱਲਬਾਤ ਸਿਸਟਮ ਸੁਣ ਰਹੇ ਹੋਣਗੇ, ਜਿਹੜੇ ਇਹ ਵੀਡੀਓ ਦੇਖ ਰਹੇ ਹੋਣਗੇ, ਉਹਨਾਂ ਨੂੰ ਵੀ ਪਤਾ ਕਿ ਉਹਨਾਂ ਦੇ ਜਿਹੜੇ ਕੰਪਨੀਆਂ 'ਚ ਜਾਂਦੇ ਨੇ ਕੰਪਨੀ ਵਾਲਿਆਂ ਨੇ ਵੀ ਲਿਖਿਆ ਹੁੰਦਾ ਕਿ ਅਸੀਂ ਤੁਹਾਨੂੰ ਟਿਕਟ ਦੇਵਾਂਗੇ, ਔਰ ਉਹ ਟਿਕਟ ਲੈਣ ਵਾਸਤੇ ਕੀ ਪਾਪੜ ਵੇਲਣੇ ਪੈਂਦੇ ਆ ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ, ਠੀਕ ਹੈ ਜੀ। ਗਲਫ ਕੰਟਰੀਆਂ ਦਾ ਔਰ ਕਿਸੇ ਵੀ ਯੂਰੋਪੀਅਨ ਕੰਟਰੀ ਦਾ ਕਿਸੇ ਵੀ ਇਹਨਾਂ ਕੰਟਰੀਆਂ ਦਾ ਕੋਈ ਮਤਲਬ ਆਪਸ ਦੇ ਵਿੱਚ ਕੋਈ ਕੰਪੈਰੀਜ਼ਨ ਨਹੀਂ ਹੈ। ਗਲਫ ਕੰਟਰੀਆਂ ਰਹਿਣਾ ਖਾਣਾ ਪੀਣਾ ਦਿੰਦੀਆਂ, ਕਈ ਕੰਪਨੀਆਂ ਦਿੰਦੀਆਂ, ਕਈ ਨਹੀਂ ਦਿੰਦੀਆਂ। ਸੋ ਇਹ ਕੈਨੇਡਾ ਦਾ ਕਹਿ ਰਹੀ ਹੈ ਜਿੱਥੇ ਕਿ ਅੱਜ ਤੱਕ 5 ਸਾਲ 'ਚ ਮੈਂ ਇੱਕ ਵੀ ਕੰਪਨੀ ਇਹੋ ਜਿਹੀ ਨਹੀਂ ਦੇਖੀ, ਮੈਨੂੰ ਅੱਜ ਤੱਕ 5 ਸਾਲ 'ਚ ਇੱਕ ਵੀ ਬੰਦਾ ਇਹੋ ਜਿਹਾ ਨਹੀਂ ਮਿਲਿਆ ਜਿਹੜਾ ਕਹਿੰਦਾ ਹੋਏ ਕਿ ਮੈਂ ਫਲਾਣੀ ਕੰਪਨੀ 'ਚ ਕੰਮ ਕਰਦਾ, ਉੱਥੇ ਮੇਰਾ ਰਹਿਣਾ ਖਾਣਾ ਪੀਣਾ ਫਰੀ ਹੈ। ਉੱਪਰੋਂ ਇਹ ਕਹਿ ਰਹੀ ਕਿ ਏਅਰ ਟਿਕਟ ਵੀ ਅਸੀਂ ਫਰੀ ਦੇਵਾਂਗੇ, ਏਅਰ ਟਿਕਟ ਜਿਹੜੀ ਹੈ ਉਹ ਫਰੀ ਦੇਗੀ, ਇੱਧਰੋਂ ਇਹ ਦੇਣਗੇ ਉੱਧਰੋਂ ਕੰਪਨੀ ਵਾਲੇ ਦੇਣਗੇ। ਕਿਆ ਬਾਤ ਹੈ, ਮਤਲਬ ਇੱਦਾਂ ਹੈ ਕਿ ਜਿੱਦਾਂ ਇਹਨਾਂ ਦਾ ਬੁੜਾ ਲੱਗਿਆ ਹੁੰਦਾ ਉੱਥੇ ਵੀਜ਼ਾ ਆਫਿਸਰ ਪਰ ਉਹਨੇ ਠਾਹ ਮਾਰਨੀ ਹੈ ਅਤੇ ਬਾਕੀ ਜੇਬ 'ਚ ਉਹਨੇ ਟਿਕਟ ਕੱਢ ਕੇ ਦੇ ਦੇਣੀ ਹੈ। ਫਿਰ ਕਹਿੰਦੇ ਕਿ ਇਹ ਸਾਰਾ ਕੁਛ ਕਰਨ ਤੋਂ ਬਾਅਦ ਤੁਸੀਂ ਆ ਕੇ ਅਤੇ ਆਪਣਾ ਸਾਈਨ ਕਰ ਜਾਓ। ਸਾਈਨ ਕਾਹਦੇ ਵਾਸਤੇ ਕਰ ਜਾਓ, ਆਪਣੀ ਬਰਬਾਦੀ 'ਤੇ ਤੁਸੀਂ ਸਾਈਨ ਕਰਵਾ ਰਹੇ ਹੋ ਸਾਡੇ ਕੋਲੋਂ, ਹੈਂਜੀ। ਫਿਰ ਜਿਹੜਾ ਇੱਦਾਂ ਸਭ ਤੋਂ ਪਤਾ ਲੱਗਦਾ ਹੈ ਕਿੰਨੀ ਕੁ ਮਤਲਬ ਪੜ੍ਹੀ ਲਿਖੀ ਔਰ ਜਾਹਿਲ ਹੈ, ਇਹ ਕਹਿ ਰਹੀ ਹੈ ਕਿ ਲੀਮੀਆ ਜਿਹਨੂੰ ਅਸੀਂ LMIA ਕਹਿੰਦੇ ਹਾਂ, ਲੇਬਰ ਮਾਰਕੀਟ ਓਪੀਨੀਅਨ ਅਸੈਸਮੈਂਟ ਓਪੀਨੀਅਨ, ਹੈ ਨਾ, LMIA
ਜਿਹੜੀ ਹੈ ਜਿਸ ਚੀਜ਼ ਨੂੰ ਇਹ ਕਹਿ ਰਹੀ ਹੈ ਉਹਨੂੰ ਇਹ ਲੀਮੀਆ ਕਹਿ ਰਹੀ ਹੈ, ਉਹਨੂੰ ਐਲ ਐਮ ਆਈ ਏ ਦਾ ਮਤਲਬ ਤੱਕ ਵੀ ਨਹੀਂ ਪਤਾ ਕਿ ਐਲ ਐਮ ਆਈ ਏ ਹੁੰਦੀ ਕੀ ਚੀਜ਼ ਆ, ਠੀਕ ਹੈ ਜੀ। ਸੋ ਇਹ ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਕਿ ਕਿੰਨੀ ਕੁ ਪੜ੍ਹੀ ਲਿਖੀ ਆ ਇਹ, ਇਹਨੂੰ ਬਸ ਉਹ ਜਿੱਦਾਂ ਗੁੱਡੇ ਨੂੰ ਚਾਬੀ ਦੇ ਕੇ ਛੱਡਿਆ ਹੁੰਦਾ ਬਸ ਉੱਦਾਂ ਰਟੇ ਰਟਾਇਰ ਬੋਲ ਰਹੀ ਹੈ। ਉਹਦੇ ਬਾਅਦ ਕਹਿ ਰਹੀ ਕਿ 2.5 ਸੇ 3 ਲੱਖ ਦਾ ਖਰਚਾ, ਉਹ 2.5-3 ਲੱਖ ਤਾਂ ਆਉਣ ਜਾਣ ਦੀ ਟਿਕਟ 'ਚ ਹੀ ਖੁੱਲ ਜਾਂਦਾ ਮਾਮਾ, 2.5-3 ਲੱਖ ਦਾ ਕਾਹਦਾ ਖਰਚਾ। ਉਸ ਤੋਂ ਬਾਅਦ ਜਿਹੜਾ ਇਹਨੇ ਸਭ ਤੋਂ ਵੱਡਾ ਝੂਠ ਬੋਲਿਆ ਉਹ ਕਿ ਉਹ ਜਿਹੜੇ 2.5-3 ਲੱਖ ਰੁਪਇਆ ਤੁਸੀਂ ਦੇਣਾ ਉਹ ਵੀ ਕਹਿੰਦੇ ਵੀ ਸੈਲਰੀ 'ਚੋਂ ਕਟਾ ਲਿਓ, ਸੈਲਰੀ ਦੇ ਵਿੱਚੋਂ 1993 ਤੋਂ ਘਰੋਂ ਬਾਹਰ ਆ, ਮੈਂ ਪਤਾ ਨਹੀਂ ਕਿਹੜੀ ਕਿਹੜੀ ਕੰਟਰੀਆਂ 'ਚ ਘੁੰਮੇ ਹਾਂ, ਇੰਡੀਆ 'ਚ ਵੀ ਪਤਾ ਨਹੀਂ ਕਿਹੜੀ ਕਿਹਦੇ ਕਿਹੜੀਆਂ 12-13 ਸਟੇਟਾਂ 'ਚ ਰਹੇ ਹਾਂ, ਬਹੁਤ ਜਗ੍ਹਾ ਧੱਕੇ ਖਾਧੇ ਨੇ। ਇਹ ਜਿਹੜੀ ਚੀਜ਼ ਹੈ ਨਾ ਇਹ ਹਰ ਏਜੰਟ ਹਰ ਬੰਦੇ ਨੂੰ ਗਲਤ ਗਾਈਡ ਕਰਦਾ, ਝੂਠ ਬੋਲਦਾ, ਬਕਵਾਸ ਮਾਰਦਾ ਕਿ ਉੱਥੇ ਪਹੁੰਚ ਜਾਓ ਅਤੇ ਜਾ ਕੇ ਸੈਲਰੀ 'ਚ ਕਟਾ ਲਿਓ। ਅਸੀਂ ਅਗਰ ਕਿਸੇ ਟੁੱਟੀ ਜੀ ਗਲਫ ਕੰਟਰੀ 'ਚ ਵੀ ਜਾਣਾ ਹੋਵੇ ਉੱਥੇ ਜਾਣ ਵਾਸਤੇ ਵੀ ਅਗਲੇ ਕਹਿੰਦੇ ਕਿ ਪਹਿਲਾਂ ਪੈਸੇ ਇੱਥੇ ਰੱਖ, ਅਤੇ ਇਹ ਕੈਨੇਡਾ ਭੇਜ ਰਹੀ ਹੈ ਉਹ ਵੀ 2-2.5-3 ਲੱਖ ਦੇ ਵਿੱਚ, ਔਰ ਕਹਿ ਰਹੀ ਹੈ ਕਿ ਉੱਥੇ ਜਾ ਕੇ ਤੁਸੀਂ ਪੈਸੇ ਕਟਵਾ ਲਿਓ, 10-10, 20-20 ਹਜ਼ਾਰ ਕਰਕੇ ਕਟਵਾ ਲਿਓ। ਔਰ ਉਹਦੇ ਬਾਅਦ ਜਿਹੜਾ ਸਭ ਤੋਂ ਵੱਡਾ ਇਹਨੇ ਹੋਰ ਝੂਠ ਬੋਲਿਆ ਉਹ ਇਹ ਕਿ ਸਾਲ ਬਾਅਦ 45 ਦਿਨ ਦੀ ਛੁੱਟੀ, ਸਾਲ ਬਾਅਦ 45 ਦਿਨਾਂ ਦੀ ਛੁੱਟੀ, ਕਿਆ ਬਾਤ ਹੈ। ਕਸਮ ਨਾਲ ਜਿੰਨੀਆਂ ਚੀਜ਼ਾਂ ਇਹਨੇ ਕਹੀਆਂ ਨੇ ਨਾ, ਜੇ ਕਿਤੇ ਹੋ ਜਾਣ ਤਾਂ ਸਮਝ ਲਓ ਕਿ ਬਸ ਬੰਦਾ ਫਿਰ ਸਵਰਗ 'ਚ ਹੀ ਆ ਗਿਆ ਕਿਤੇ। 45 ਦਿਨ ਦੀ ਛੁੱਟੀ ਉਹ ਵੀ 1 ਸਾਲ ਬਾਅਦ, ਠੀਕ ਹੈ ਜੀ। ਮੈਂ 4 ਸਾਲ ਔਰ 5 ਮਹੀਨੇ ਬਾਅਦ ਇੰਡੀਆ ਪੱਕਾ ਹੋ ਕੇ ਗਿਆ ਸੀਗਾ, ਇਹ ਹਰ ਸਾਲ ਤੁਹਾਨੂੰ 45 ਦਿਨ ਦੀ ਛੁੱਟੀ ਭੇਜ ਰਹੀ ਹੈ। ਉਸ ਤੋਂ ਬਾਅਦ ਇਹਨੇ ਇੱਕ ਜਿਹੜੀ ਸਭ ਤੋਂ ਹੋਰ ਵੱਡੀ ਗੱਪ ਮਾਰੀ ਉਹ ਇਹ ਕਿ 1 ਸਾਲ ਬਾਅਦ ਤੁਹਾਡੀ PR ਅਪਲਾਈ ਹੋ ਜਾਏਗੀ। 1 ਸਾਲ ਬਾਅਦ ਕਿਹੜੀ PR ਅਪਲਾਈ ਹੋ ਜਾਏਗੀ ਬਈ? 1 ਸਾਲ ਬਾਅਦ ਅਗਰ ਬੰਦੇ ਦੀ ਸਾਰਾ ਕੁਛ ਕਰਕੇ ਲਾਇਸੈਂਸ ਬਣਾ ਕੇ ਕੰਮ 'ਤੇ ਚੜ੍ਹ ਕੇ ਔਰ ਆਪਣੀਆਂ ਸਾਰੀਆਂ ਪੇ ਸਲਿੱਪਾਂ ਇਕੱਠੀਆਂ ਕਰਕੇ ਅਗਰ ਬੰਦਾ PNP ਵੀ ਲਗਾ ਲਏ ਤਾਂ ਬਹੁਤ ਵੱਡਾ ਤੀਰ ਮਾਰ ਲਿਆ ਸਮਝੋ, ਠੀਕ ਹੈ ਜੀ। ਨਹੀਂ ਤਾਂ ਫਿਰ ਕਹਿ ਰਹੀ ਕਿ ਅਗਰ ਇਹ ਕੁਛ ਵੀ ਐਸਾ ਨਾ ਹੋਇਆ ਜੋ ਵੀ ਅਸੀਂ ਕਿਹਾ ਤਾਂ ਇਹ ਸਭ ਕੁਛ ਰੀਫੰਡ ਹੋ ਜਾਏਗਾ, ਠੀਕ ਹੈ ਜੀ। MD ਕੀ ਸਟੈਂਪ ਲੱਗੀ ਹੋਗੀ। ਐਕਚੁਅਲ ਇਹ ਜਿੰਨੇ ਮਤਲਬ ਇਹ ਠੱਗ ਨੇ ਏਜੰਟ ਨੇ ਇਹ ਕੁੱਤਿਆਂ ਨੂੰ ਸਾਰਿਆਂ ਨੂੰ ਜਿਹੜੀ ਏਜੰਟ ਜਿਹੜੀ ਆਪਣੀ ਸਟੈਂਪ ਰਿਕੁਆਇਰਡ ਹੈ ਨਾ ਉਹ ਸਟੈਂਪ ਹੋਣੀ ਚਾਹੀਦੀ ਹੈ ਜਿਹੜੀ ਇਹਨਾਂ ਦੇ ਮੱਥੇ 'ਤੇ ਲੱਗੀ ਹੋਏ ਕਿ ਹਮ ਸਭ ਚੋਰ ਹੈ, ਠੀਕ ਹੈ ਨਾ। ਇਹ ਠੱਗ ਨੇ ਜੀ। ਸੋ ਆ ਸਾਡੇ ਗਰੁੱਪ ਦੇ ਜੋ ਵੀਰ ਨੇ ਉਹਨਾਂ ਨੇ ਕਿਸੇ ਆਪਣਾ ਏਜੰਟ ਨੂੰ ਫੋਨ ਕੀਤਾ ਸੀਗਾ ਔਰ ਅੱਗੋਂ ਜੋ ਉਹਨੇ ਕਿਹਾ ਜੋ ਉਹਨੇ ਗੱਪ ਮਾਰੀ ਕੈਨੇਡਾ ਬਾਰੇ ਔਰ ਬੰਦੇ ਨੂੰ ਫਸਾਉਣ ਵਾਸਤੇ ਕਿ ਆ ਜਾਓ ਜੀ, ਬਸ ਇਹਨਾਂ ਸਾਰਿਆਂ ਦੀ ਇੱਕੋ ਟਾਰਗੇਟ ਹੁੰਦਾ ਕਿ ਜੋ ਆਉਂਦਾ ਉਹ ਆਉਣ ਦਿਉ ਔਰ ਜੋ ਝੜਦਾ ਝਾੜ ਲਓ, ਬਸ ਇਹਨਾਂ ਦੀ ਇੰਨੀ ਸਟ੍ਰੈਟਜੀ ਹੈ। ਸਟਾਰਟਿੰਗ ਦੇ ਵਿੱਚ ਤੁਹਾਡਾ ਕੋਈ 2-3 ਜਾਂ 4 ਜਾਂ 5-7 ਹਜ਼ਾਰ ਰੁਪਈਆ ਲੈ ਕੇ ਅਤੇ ਇਹਨਾਂ ਨੇ ਸਟਾਰਟਿੰਗ 'ਚ ਕੋਈ 5-7-10-12 ਹਜ਼ਾਰ ਲੈ ਕੇ ਤੁਹਾਡਾ ਕਰਾ ਦੇਣਾ ਮੈਡੀਕਲ, ਉਹ ਪੈਸੇ ਖਾ ਜਾਣੇ ਆ। ਦਿਨ ਦੇ ਵਿੱਚ 100 ਬੰਦਿਆਂ ਦੀਆਂ ਕੋਲਾਂ ਆਉਣੀਆਂ, 100 ਦੇ ਵਿੱਚੋਂ ਅਗਰ 20 ਨੇ ਵੀ ਮੈਡੀਕਲ ਕਰਾ ਲਿਆ ਤਾਂ ਸ਼ਾਮ ਤੱਕ ਇਹਨਾਂ ਦਾ 1 ਲੱਖ ਰੁਪਈਆ ਵੱਟ 'ਤੇ ਪਿਆ, ਐਕਚੁਅਲ ਕੈਨੇਡਾ ਇਹਨਾਂ ਦਾ, ਠੀਕ ਹੈ ਜੀ। ਸੋ ਆ ਜਿੰਨੇ ਮੈਂ ਪੁਆਇੰਟ ਦੱਸੇ ਨੇ ਉਹ ਤੋਂ ਇੱਕ ਇੱਕ ਕਰਕੇ ਮੈਂ ਪੂਰਾ ਪੇਜ ਭਰ ਗਿਆ ਮੇਰੇ 2, ਠੀਕ ਹੈ ਜੀ। ਇਹ ਸਾਰਾ ਬਿਲਕੁਲ ਝੂਠ ਔਰ ਫਰੋਡ ਹੈ, ਐਸਾ ਕੁਛ ਨਹੀਂ ਹੈ ਜੀ, ਠੀਕ ਹੈ ਜੀ। ਸੋ ਜਿੰਨੇ ਵੀ ਮੇਰੇ ਵੀਰ ਸੁਣਨ ਲੱਗੇ ਨੇ ਇਹ ਵੀਡੀਓ ਨੂੰ ਤੁਸੀਂ ਆਪਣੇ ਹੋਰ ਵੀਰਾਂ ਨਾਲ ਸ਼ੇਅਰ ਕਰ ਲਿਓ ਤਾਂ ਕਿ ਕੋਈ ਵੀ ਜਿਹੜਾ ਹੈ ਚੈਨਲ ਸਬਸਕ੍ਰਾਈਬ ਕਰੋ ਨਾ ਕਰੋ, ਵੀਡੀਓ ਮੇਰਾ ਸ਼ੇਅਰ ਕਰੋ ਨਾ ਕਰੋ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਠੀਕ ਹੈ ਜੀ। ਮੈਂ ਤਾਂ ਕਹਿੰਦਾ ਜਿਹੜੇ ਕਿਸੇ ਨੇ ਸਬਸਕ੍ਰਾਈਬ ਕੀਤਾ ਉਹਨੂੰ ਤਕਲੀਫ ਹੈ ਉਹ ਛੱਡ ਕੇ ਵੀ ਚਲਾ ਜਾਏ, ਈਵਨ ਦੈਨ ਆਈ ਹੈਵ ਨੋ ਪ੍ਰੋਬਲਮ ਵਿਦ ਦੈਟ। ਬਟ ਸੋਸ਼ਲ ਮੀਡੀਆ 'ਤੇ ਜਦੋਂ ਇਹੋ ਜਿਹੀਆਂ ਵੀਡੀਓ ਆਡੀਓ ਜਦੋਂ ਘੁੰਮਦੀਆਂ ਨੇ ਅਤੇ ਜਿਹੜੇ ਮੇਰੇ ਵੀਰ ਨੇ
ਇਹੋ ਜਿਹੇ ਕਿਸੇ ਨੂੰ ਕਾਲ ਕਰਨੀ ਹੈ ਤਾਂ ਉਹ ਅਗਰ ਅਵੇਅਰ ਹੋਏਗਾ ਸਭ ਤੋਂ ਪਹਿਲੀ ਗੱਲ ਤਾਂ, ਅਗਰ ਉਹਨੇ ਹਰਨੇਕ ਰੰਧਾਵਾ ਚੈਨਲ ਸਬਸਕ੍ਰਾਈਬ ਕੀਤਾ ਜਾਂ ਨਹੀਂ ਕੀਤਾ, ਨਾ ਆਪਾਂ ਕਿਸੇ ਨੂੰ ਕਹਿੰਦੇ ਹਾਂ ਸਬਸਕ੍ਰਾਈਬ ਕਰੋ, ਲੇਕਿਨ ਅਗਰ ਤੁਸੀਂ ਉਹ ਸਾਰੇ ਵੀਡੀਓਜ਼ ਦੇਖ ਲੈਂਦੇ ਹੋ ਨਾ, ਤਾਂ ਆਲਮੋਸਟ 90% ਤਾਂ ਤੁਸੀਂ ਇਹ ਠੱਗਾਂ ਤੋਂ ਆਪ ਹੀ ਬਚ ਜਾਓਗੇ, ਕਿਉਂਕਿ ਜਿੰਨਾ ਕੁ ਝੂਠ ਤੂਫਾਨ ਬੋਲਦੇ ਹੈ ਉਹ ਸਾਰੇ ਝੂਠ ਤੂਫਾਨ ਦੇ ਆਪਾਂ ਸਾਰੇ ਪਰਦੇ ਖੋਲ੍ਹੇ ਹੋਏ ਹਾਂ ਆਪਣੇ ਵੀਡੀਓਜ਼ ਦੇ ਵਿੱਚ, ਠੀਕ ਹੈ ਜੀ। ਸੋ ਹੱਥ ਜੋੜ ਕੇ ਬੇਨਤੀ ਹੈ, ਇਹੋ ਜਿਹੇ ਕਿਸੇ ਵੀ ਠੱਗ ਏਜੰਟ ਦੇ ਚੱਕਰ 'ਚ ਨਾ ਆਇਓ। ਇੰਡੀਆ ਤੋਂ 5 ਸਾਲ 'ਚ ਮੈਂ ਕੋਈ ਸਿੱਧਾ ਇੱਦਾਂ ਓਪਨ ਵਰਕ ਪਰਮਿਟ 'ਤੇ ਆ ਕੇ ਇੱਥੇ ਟਰੱਕ ਡਰਾਈਵਰ ਆਉਂਦਾ ਮੈਨੂੰ ਤਾਂ ਅੱਜ ਤੱਕ ਕੋਈ ਨਹੀਂ ਮਿਲਿਆ, ਠੀਕ ਹੈ ਜੀ। ਔਰ ਫਿਰ 2.5-3 ਲੱਖ ਰੁਪਏ 'ਚ ਕਹਿਣ ਲੱਗੀ ਹੈ, ਟਿਕਟ ਵੀ ਦੇ ਰਹੀ ਹੈ, ਸਾਰਾ ਕੁਝ ਕਰ ਰਹੀ ਹੈ। ਸੋ ਜਾਂ ਤਾਂ ਇਹਨਾਂ ਦੇ ਘਰ ਦੇ ਸਾਰੇ ਇੱਥੇ ਕਿਤੇ ਵੀਜ਼ਾ ਅਫਸਰ ਲੱਗੇ ਨੇ, ਅਤੇ ਜਾਂ ਫਿਰ ਇਹ ਸਿਰੇ ਦੇ ਹਰਾਮ 'ਤੇ ਹੈ, ਠੀਕ ਹੈ ਜੀ। ਸੋ ਜਿੱਥੇ ਤੱਕ ਵੀ ਤੁਸੀਂ ਵੀਡੀਓ ਪਹੁੰਚਾ ਸਕਦੇ ਹੋ ਜ਼ਰੂਰ ਪਹੁੰਚਾਓ, ਔਰ ਤਾਂ ਕਿ ਜਿੰਨੇ ਕੁ ਵੀ ਆਪਣੇ ਵੀਰਾਂ ਨੇ ਕਿਸੇ ਨੇ ਕੈਨੇਡਾ ਵਾਸਤੇ ਅਪਲਾਈ ਕਰਨਾ ਹੈ, ਉਹਨਾਂ ਨੂੰ ਇਹ ਚੀਜ਼ਾਂ ਦਾ ਪਤਾ ਲੱਗ ਸਕੇ ਕਿ ਇਹੋ ਜਿਹਾ ਐਸਾ ਜੋ ਹੈ ਕੁਛ ਨਹੀਂ ਹੈ ਇੱਥੇ ਆਉਣ ਵਾਸਤੇ। ਜੋ ਜੋ ਰਿਕੁਆਇਰਮੈਂਟਸ ਨੇ ਟਰੱਕ ਡਰਾਈਵਰ ਵਾਸਤੇ ਉਹ ਆਪਾਂ ਸਾਰੀਆਂ ਆਪਣੇ ਵੀਡੀਓਜ਼ ਦੱਸੀਆਂ ਹੋਈਆਂ ਨੇ, ਹਰਨੇਕ ਰੰਧਾਵਾ ਚੈਨਲ 'ਤੇ ਜਾ ਕੇ ਤੁਸੀਂ ਸਾਰੇ ਵੀਡੀਓਜ਼ ਦੇਖ ਸਕਦੇ ਹੋ। ਔਰ ਅਗਰ ਬਿਲਕੁਲ ਪ੍ਰੋਪਰ ਇਨਫੋਰਮੇਸ਼ਨ ਚਾਹੀਦੀ ਹੈ ਤਾਂ ਮੇਰਾ ਇੱਕ ਗਰੁੱਪ ਹੈਗਾ ਰੰਧਾਵਾਜ਼ ਹੈਲਪਲਾਈਨ, ਉਹਦੇ ਵਿੱਚ ਇਸ ਟਾਈਮ 3,500 ਦੇ ਲਾਗੇ ਤਾਗੇ ਅਸੀਂ ਗਰੁੱਪ ਮੈਂਬਰਸ ਹਾਂ, ਸਾਰੇ ਇੱਕ ਦੂਜੇ ਨੂੰ ਰੀਅਲ ਅਥੈਂਟਿਕ ਇਨਫੋਰਮੇਸ਼ਨ ਪਾਸ ਕਰਦੇ ਹਾਂ ਔਰ ਇੱਕ ਦੂਜੇ ਨੂੰ ਬਚਾਉਂਦੇ ਹਾਂ। ਹੁਣ ਤੱਕ ਅਸੀਂ ਸੈਂਕੜੋ ਮੁੰਡਿਆਂ ਨੂੰ ਇਸ ਤਰ੍ਹਾਂ ਹੈਲਪ ਕਰਕੇ ਇਹ ਚੱਕਰਾਂ 'ਚੋਂ ਏਜੰਟ ਵਾਲੇ ਤੋਂ ਬਚਾ ਚੁੱਕੇ ਹਾਂ, ਨਹੀਂ ਤਾਂ ਪਤਾ ਨਹੀਂ ਕਿੰਨਿਆਂ ਨੇ ਹੁਣ ਤੱਕ ਖੁਦਕੁਸ਼ੀ ਕਰਨੀ ਸੀ। ਈਵਨ ਕਿ ਸਾਡੇ ਗਰੁੱਪ ਦੇ ਵਿੱਚੋਂ ਹੀ ਕਈ ਮੁੰਡਿਆਂ ਨੇ ਇੱਕ ਦੂਜੇ ਦੀ ਹੈਲਪ ਕਰਕੇ ਆਲਮੋਸਟ, ਅਗਰ ਮੋਟਾ ਮੋਟਾ ਅਸੀਂ ਗੱਲ ਕਰੀਏ ਤਾਂ ਆਲਮੋਸਟ 25-30 ਮੁੰਡੇ ਨੇ ਜਿਹੜੇ ਇਸ ਟਾਈਮ ਗਲਫ ਕੰਟਰੀ 'ਚ ਲਾਈਸੈਂਸ ਬਣਾ ਰਹੇ ਨੇ, ਆਪਣੀ ਜ਼ਿੰਦਗੀ ਸਵਾਰ ਰਹੇ ਨੇ। ਇੰਡੀਆ 'ਚ ਮਤਲਬ 24 ਘੰਟੇ ਇਹੀ ਸੋਚਦੇ ਰਹਿਣਾ ਕਿ ਹਾਏ ਸਾਡਾ ਕੀ ਬਣੇਗਾ, ਉਹ ਚੀਜ਼ਾਂ 'ਚੋਂ ਨਿਕਲ ਕੇ ਮਾਯੂਸੀ ਦੇ ਦੌਰ 'ਚੋਂ ਨਿਕਲ ਕੇ ਅਤੇ ਬਾਹਰ ਜਾ ਕੇ ਕੰਮ ਕਰ ਰਹੇ ਨੇ। ਸੋ ਸਾਰਿਆਂ ਨੂੰ ਬੇਨਤੀ ਹੈ ਜਿੱਥੇ ਤੱਕ ਇਹ ਵੀਡੀਓ ਸਪਰੈਡ ਕਰ ਸਕੋ ਜ਼ਰੂਰ ਕਰੋ, ਔਰ ਅਥੈਂਟਿਕ ਇਨਫੋਰਮੇਸ਼ਨ ਵਾਸਤੇ ਹਰਨੇਕ ਰੰਧਾਵਾ ਜਿਹੜਾ ਚੈਨਲ ਹੈ ਉਹਦੇ ਸਾਰੇ ਵੀਡੀਓਜ਼ ਦੇਖ ਲਓ, ਸਬਸਕ੍ਰਾਈਬ ਕਰੋ ਨਾ ਕਰੋ, ਜਿੱਦਾਂ ਮੈਂ ਪਹਿਲਾਂ ਕਿਹਾ ਮੈਨੂੰ ਕੋਈ ਪਰਵਾਹ ਨਹੀਂ। ਸੋ ਲੇਕਿਨ ਵੀਡੀਓ ਜ਼ਰੂਰ ਦੇਖ ਲਓ ਇੱਕ ਵਾਰ ਸਾਰੇ, ਤੁਹਾਨੂੰ ਸਾਰੇ ਜਿਹੜੇ ਤੁਹਾਡੇ ਡਾਊਟਸ ਨੇ ਇੱਥੇ ਆਉਣ ਵਾਸਤੇ ਉਹ ਸਾਰੇ ਕਲੀਅਰ ਹੋ ਜਾਣਗੇ। ਤੁਸੀਂ ਕਿਸੇ ਗਲਫ ਕੰਟਰੀ ਜਾ ਕੇ ਟਰੱਕ ਡਰਾਈਵਰ ਬਣਨਾ, ਕੋਈ ਹੋਰ ਕੰਮ ਕਰਨਾ, ਉਹਦੇ ਵਾਸਤੇ ਜੋ ਜੋ ਵੀਡੀਓਜ਼ ਹੈਗੀਆਂ, ਜੋ ਜੋ ਇਨਫੋਰਮੇਸ਼ਨ ਹੈਗੀ ਹੈ, ਉਹ ਤੁਸੀਂ ਜਦੋਂ ਸੁਣੋਗੇ ਸਮਝੋਗੇ ਤੁਹਾਡੇ ਸਾਰੇ ਜੋ ਵਹਿਮ ਭਰਮ ਨੇ ਸਾਰੇ ਕਲੀਅਰ ਹੋ ਜਾਣਗੇ। ਸੋ ਸਾਰਿਆਂ ਨੂੰ ਬੇਨਤੀ ਹੈ ਇਹੋ ਜਿਹੇ ਠੱਗ ਏਜੰਟਾਂ ਤੋਂ ਬਚ ਕੇ ਰਹੋ, ਅਤੇ ਜਿੰਨੇ ਮੇਰੇ ਵੀਰ ਨੇ ਮੇਰਾ ਜਿਹੜਾ ਗਰੁੱਪ ਹੈ ਰੰਧਾਵਾਜ਼ ਹੈਲਪਲਾਈਨ ਉਹ ਜੁਆਇਨ ਕਰਨਾ ਹੈ, ਉਹ ਪਹਿਲਾਂ ਮੈਨੂੰ ਜਿਹੜਾ ਮੇਰਾ ਟੈਲੀ ਵਟਸਐਪ ਦਾ ਗਰੁੱਪ ਹੈ, ਵਟਸਐਪ ਦਾ ਨੰਬਰ ਹੈ 3011, ਦੁਬਾਰਾ ਮੈਂ ਬੋਲ ਰਿਹਾ 0113602205471, ਇਹਦੇ 'ਤੇ ਇੱਕ ਵਟਸਐਪ 'ਤੇ ਮੈਸੇਜ ਕਰ ਦਿਓ, ਉਹਦੇ ਬਾਅਦ ਮੈਂ ਤੁਹਾਨੂੰ ਗਰੁੱਪ ਦਾ ਇੱਕ ਲਿੰਕ ਸੈਂਡ ਕਰੂੰਗਾ, ਫਿਰ ਤੁਸੀਂ ਗਰੁੱਪ 'ਚ ਐਡ ਹੋ ਸਕਦੇ ਹੋ। ਬਟ ਗਰੁੱਪ ਦੇ ਵਿੱਚ ਜਿਸ ਦਿਨ ਫੋਟੋ ਔਰ ਵੀਡੀਓ ਤੁਸੀਂ ਕੋਈ ਪਾ ਦਿੱਤੀ, ਯੂ ਵਿਲ ਬੀ ਪਰਮਾਨੈਂਟਲੀ ਬਲੌਕਡ, ਇਹ ਗੱਲ ਮੇਰੀ ਯਾਦ ਰੱਖਿਓ। ਔਰ ਦੂਸਰੀ ਗੱਲ ਇਹ ਹੈ ਕਿ ਗਰੁੱਪ ਜਿਹੜਾ ਹੈ ਉਹ ਸਿਰਫ ਔਰ ਸਿਰਫ ਇੰਡੀਅਨਸ ਵਾਸਤੇ ਹੈ, ਠੀਕ ਹੈ ਜੀ, ਉਹ ਚਾਹੇ ਪੂਰੀ ਦੁਨੀਆ ਦੇ ਕਿਸੇ ਵੀ ਕੋਨੇ 'ਚ ਰਹਿੰਦੇ ਹੋਣ। ਸੋ ਵਾਹਿਗੁਰੂ ਮਿਹਰ ਕਰੇ ਜੀ, ਇੱਦਾਂ ਹੀ ਇਹ ਠੱਗ ਏਜੰਟਾਂ ਦੇ ਆਪਾਂ ਪਰਦੇ ਖੋਲ੍ਹਦੇ ਰਹੇ ਹਾਂ ਅਤੇ ਅੱਗੋਂ ਵੀ ਪਰਦੇ ਖੋਲ੍ਹਦੇ ਰਹਾਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ, ਸਤਿ ਸ਼੍ਰੀ ਅਕਾਲ ਜੀ, ਐਂਡ ਵੈਰੀ ਵੈਰੀ ਹੈਪੀ ਨਿਊ ਈਅਰ।